ਤੁਸੀਂ ਜਿਹੜੇ ਫੁੱਲਾਂ ਦੀ ਖੁਸ਼ਬੂ ਲੈ ਕੇ ਆਨੰਦ ਮਾਣਦੇ ਹੋ, ਹੁਣ ਤੁਸੀਂ ਉਹਨਾਂ ਫੁੱਲਾਂ ਦੀ ਚਾਹ ਬਣਾ ਕੇ ਵੀ ਪੀ ਸਕਦੇ ਹੋ, ਜੋ ਤੁਹਾਡੀ ਸਿਹਤ ਲਈ ਵੀ ਕਾਫੀ ਫਾਇਦੇਮੰਦ ਸਾਬਤ ਹੋਵੇਗੀ। ਜੀ ਹਾਂ, ਲੁਧਿਆਣਾ ਦੇ ਫਲੋਰੀਕਲਚਰ ਵਿਭਾਗ ਨੇ ਅਜਿਹੇ ਫੁੱਲਾਂ ਨੂੰ ਚੁਣਿਆ ਹੈ ਜਿਸ ਦੀ ਤੁਸੀਂ ਪੱਤੀ ਦੀ ਥਾਂ ਫੁੱਲ ਪਾ ਕੇ ਚਾਹ ਬਣਾ ਸਕਦੇ ਹੋ। ਫੁੱਲਾਂ ਨਾਲ ਬਣੀ ਚਾਹ ਪੀਣ ਨਾਲ ਸਾਹ, ਚਮੜੀ ਦਾ ਰੋਗ ਅਤੇ ਕੈਂਸਰ ਵਰਗੀਆਂ ਬਿਮਾਰੀਆਂ ਵੀ ਠੀਕ ਹੋ ਜਾਂਦੀਆਂ ਨੇ। ਜੇਕਰ ਯੋਗ ਹੈ ਕਿ ਇਸ ਵਿੱਚ ਐਂਟੀਆਕਸਾਈਡ ਕਾਫੀ ਮਾਤਰਾ 'ਚ ਪਾਏ ਜਾਂਦੇ ਨੇ, ਜਿਸ ਨਾਲ ਕੈਂਸਰ ਵਰਗੀ ਬਿਮਾਰੀ ਨਾਲ ਲੜਨ ਦੀ ਤਾਕਤ ਹੁੰਦੀ ਹੈ। ਦੀ ਥਾਂ 'ਤੇ ਉਹਦੇ ਵਿੱਚ ਕੋਈ ਸਾਡੇ ਕੋਲ ਜਿਹੜੇ ਆ ਹਾਰਮਫੁਲ ਕੈਮੀਕਲਸ ਨੇ ਚਾਹ ਅਤੇ ਕੌਫੀ ਦੋਨਾਂ ਦੇ ਵਿੱਚ, ਜਿਹੜੇ ਕਿ ਇਹਦੇ ਵਿੱਚ ਨਹੀਂ ਹੈਗੇ, ਅਤੇ ਮੋਰ ਓਵਰ ਜਿਹੜਾ ਇਹ ਹੈਲਥ ਗਿਵਿੰਗ ਇਹਦੀਆਂ ਪ੍ਰੋਪਰਟੀਜ਼ ਨੇ। ਖਾਸ ਤੌਰ 'ਤੇ ਤੁਹਾਨੂੰ ਕੋਲਡ ਕਾਫ ਦਮਾ ਹੁੰਦਾ ਵਾ, ਵੇਟ ਜਿਵੇਂ ਲੋਸ ਜਿਹੜਾ ਤੁਹਾਡਾ ਸਲਿਮਿੰਗ ਵਾਸਤੇ ਯੂਜ਼ ਹੁੰਦੀ ਆ, ਅਤੇ ਬਹੁਤ ਸਾਰੇ ਇਹਦੇ ਬੈਨੀਫਿਟਸ ਨੇ। ਨਿਊਟ੍ਰੀਸ਼ਨ ਦੇ ਪੁਆਇੰਟ ਆਫ ਵਿਊ ਤੋਂ ਵੀ ਇਹ ਕਾਫੀ ਅੱਛੀ ਆ। ਇਹਦੇ ਵਿੱਚ ਵਿਟਾਮਿਨ ਬੀ ਅਤੇ ਵਿਟਾਮਿਨ ਸੀ ਆ। ਆਮ ਤੌਰ 'ਤੇ ਕਿਹਾ ਜਾਂਦਾ ਕਿ ਵਿਟਾਮਿਨ ਸੀ ਔਰ ਇਹਦੇ ਵਿੱਚ ਜ਼ਿਆਦਾ ਵਾ। ਸ਼ਹਿਰ ਦੇ ਵਿੱਚ ਕੁਛ ਐਕਸਪੈਰੀਮੈਂਟਸ ਵੀ ਉਹ ਵੀ ਕਰਦੇ ਨੇ, ਅਤੇ ਅਸੀਂ ਵੀ ਅੱਗੇ ਜਿਹੜੇ ਪਾਸੇ ਅਸੀਂ ਵੀ ਇਹਦੇ 'ਤੇ ਕੁਛ ਐਕਸਪੈਰੀਮੈਂਟਸ ਕਰਕੇ ਇਹਦੇ 'ਚ ਕਿੰਨਾ ਨਿਊਟ੍ਰੀਸ਼ਨ ਕੀ ਆ ਇਸ ਨੂੰ ਅੱਗੇ ਲੈ ਕੇ ਆਵਾਂਗੇ। ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਕਿਤੇ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ 'ਤੇ, ਅਸੀਂ ਦਿਖਾਂਗੇ ਯੂਟਿਊਬ 'ਤੇ, ਸਾਨੂੰ ਫੋਲੋ ਕਰੋ ਟਵਿੱਟਰ 'ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।